अगर साडा ये चैनल तुसी अजे तक सबसक्राइब नहीं कीता है ता इस नूं तुरंत स्क्रीन दे दिखाए अनुसार सबसक्राइब कर लो अते घंटी दे निशान नूं भी दबा दिओ ताकि जदो भी असी कोई वीडियो अपलोड करिए ता तुहानूं पता लग सके। नमस्कार जी, मैं हाँ तुहाडा अपना बलविंदर हाली ते तुसी देख रहे हो पंजाब डेयरी। देश विदेश के दर्शकों का इस विच स्वागत करते हैं ते शुरू करते हैं अज दा प्रोग्राम। पहला चोणवियां खबरां। नीह पत्थर दे 56 साल मगरों सरदार सरोवर डैम देश नूं समर्पित। उत्तर प्रदेश के सबका DGP ने चुके सवाल, आख्या हरियाणा पुलिस करके भज्जी हनीप्रीत। सरबत खालसा वल्लों थापे गए जहेदर ने लाए संगीन दोष, आख्या श्रोमणी कमेटी का अहुदेदार करता है गैर कानूनी धंधा। अमरजीत सिंह चावला ने दिती सफाई। सुच्चा सिंह छोटेपुर कांग्रेस में जाएंगे, ऐलान किसी भी पल संभव। परमजीत सिंह सरना ने ज्ञानी गुरमुख सिंह के हक में हा दा नारा मारिया। डेरा मुखी नूं मिलदियां सहूलतां की जानकारी देने लई जेल अधिकारियों ने कैदी तो मंगी आग्या। नोटबंदी का मुद्दा, केंद्रीय कर्मचारियों ते शिकंजा, आमदन तो वध पुराने नोट जमा करवाउण वालियां दी होएगी जांच। श्रोमणी कमेटी प्रधान ने आख्या लंगर ते GST लई कांग्रेस सरकार जिम्मेवार। हुण खबरां दी विस्तार। डेरा सरसा दे मुखी दे कारनामे दी सब तो वड्डी राजदार लापता हनीप्रीत नूं लैके 23 दिनां बाद जांच एजेंसियां दे हथ खाली ने। पुलिस वल्लों हिरासत विच लए जाण दे डर तो विपासना भी फरार हो गई है। जांच एजेंसियां लापता हनीप्रीत दे सिलसिले विच विपासना तो पुछगिछ करना चाहुंदियां ने। 5 दिनां तो लगातार विपासना नाल संपर्क करन दी कोशिश कीती, लेकिन उसका मोबाइल नंबर बंद आ रहा। अजे विच इस खदशे नूं होर हुंगारा मिलिया कि हनीप्रीत नूं भजाउण तो सब तो वड्डी भूमिका डेरा चेयरपर्सन की अदा की होवे। हनीप्रीत की तलाश में लगी पंचकूला पुलिस कई सूबिया की पुलिस नाल हुण तक यह पता ला रही है कि वह नेपाल चली गई जां इस तरह की कोई ठोस जानकारी कितों मिल सकती होवे। डेरा चेयरपर्सन विपासना इंसा ही एक अजिही शख्स है जो ये दस सकती है कि असल में हनीप्रीत कित्थे अते किवें है। डेरा सरसा हैडक्वार्टर 500 सेवादार मौजूद ने। डेरा मुखी नूं सज़ा होने तो बाद डेरा प्रबंधक कमेटी सारा कामकाज देख रही है। विपासना इंसा ने अपने इन्हों पुराने वफादार सेवादारा डेरे की देखभाल और कामकाज का जिम्मा सौंपया तो खुद लापता हो गई। शाह मस्ताना के छोटे डेरे में तो डेरा पैरोकारा का आना जाना लग्या, लेकिन राम रहीम वालों बनाए गए 700 एकड़ के नवे डेरे में खामोशी पसरी है। डेरे में पुराने भरोसेमंद पैरोकार ही डेरे के संस्था से होटल शाही निवास से डेरा मुखी की गुफा देखभाल कर रहे हैं। उधर हनीप्रीत दे नेपाल भजन का खदशा पहले दिन तो प्रगटाया जा रहा है। इस दे बावजूद हनीप्रीत असल में नेपाल भजन में कामयाब हो गई तो हरियाणा पुलिस लई किसी चुनौती तो घट नहीं। हरियाणा पुलिस का मानना है कि हनीप्रीत हाले नेपाल नहीं भजी, पर बिहार और उत्तर प्रदेश के रस्ते नेपाल भज सकती है। हरियाणा पुलिस ने अपने खदशे बारे बिहार के उत्तर प्रदेश के सूबे के पुलिस मुखियों को जाणू करवाया। बिहार पुलिस ने अपने राज्य के नेपाल नाल लगते 7 जिलों में चौकसी वधा दित्ती। UP के सबका DGP ने सवाल चुकया, उन्हें आख्या कि हरियाणा पुलिस करके हनीप्रीत भजी है। उन्हें आख्या कि पुलिस चाहे तो 100 हनीप्रीतों को 24 घंटे में लभ लियावे। गुरमीत राम रहीम 25 अगस्त को पंचकूला तो भजाने तो बाद उसनू हिमाचल में रखने लई उदयपुर के प्रदीप गोयल ने इंतजाम कर रखा सी। हिमाचल में उसनू किसे टिकाने ते रखा जाना सी। इसकी चोण भी प्रदीप गोयल ने कर रखी सी, पर इस तो पहला यह प्लान फ्लाप हो गया। प्रदीप ने रिमांड दौरान यह खुलासा किया है। साध्वी बदसलूकी मामले में 20 साल की सज़ा कट रहे डेरा मुखी नूं जेल में की दिता जा रहा, उसकी जेल में रोजाना की जिंदगी किस तरह की है, जेल प्रशासन इसकी जानकारी देने में दिक्कत है। डेरा मुखी बारे जानकारी हासिल करने लाए गए एक RTA का जवाब देने की बजाय जेल प्रशासन ने खुद राम रहीम तो पूछा कि इस बारे मंगी गई जानकारी मुहैया करवाई जाए या ना। डेरा मुखी नूं एक हफ्ते का समा मिलिया है। आम तौर पर इस तरह की सूचना RTA के जवाब में नहीं दी जाती, जिस नाल देश की सुरक्षा को खतरा होवे। जेल में उस तो की काम लिया जाता है, जेल मुताबक उसका पूरा नाम, घर का पता, पिता का नाम, उम्र से उसकी विद्यक योग्यता बारे एक व्यक्ति ने जानने की अर्जी दायर की है। नेंद्र कुग्यानवी वालों सत श्री अकाल करो प्रवान।
ਕਾਂਗਰਸ ਨੇ ਬੀਤੇ ਮਾਰਚ ਵਿੱਚ ਸ਼ਾਨਦਾਰ ਜਿੱਤ ਹਾਸਲ ਕਰਦਿਆਂ ਪੰਜਾਬ ਦੀ ਸੱਤਾ ਸੰਭਾਲੀ ਸੀ ਤਾਂ ਬਹੁਤੇ ਲੋਕਾਂ ਨੂੰ ਸੂਬੇ ਦੀ ਇੱਕ ਨਵੀਂ ਸ਼ੁਰੂਆਤ ਹੋਣ ਦੀ ਆਸ ਬੱਝੀ ਸੀ, ਪਰ ਹੁਣ 6 ਮਹੀਨੇ ਬੀਤਣ ਤੋਂ ਬਾਅਦ ਲੋਕਾਂ ਨੂੰ ਜਾਪਣ ਲੱਗਾ ਕਿ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਜੋ ਵਾਅਦੇ ਕੀਤੇ ਸਨ ਉਹਨਾਂ ਨੂੰ ਉਸ ਰਫ਼ਤਾਰ ਨਾਲ ਬੂਰ ਨਹੀਂ ਪੈ ਰਿਹਾ ਜਿਸ ਦੀ ਲੋਕਾਂ ਨੂੰ ਤਵੱਕੋ ਸੀ। ਇਸ ਕਾਰਨ ਲੋਕ ਨਿਰਾਸ਼ ਅਤੇ ਹਤਾਸ਼ ਹੋ ਰਹੇ ਨੇ। ਸਰਕਾਰ ਨੇ ਕਈ ਪ੍ਰਸ਼ਾਸਕੀ ਸੁਧਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਜੋ ਕਈ ਅੱਗੇ ਨਹੀਂ ਵੱਧ ਸਕੇ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਵਿੱਤ ਮੰਤਰੀ ਵੀ GST ਤੋਂ ਇਲਾਵਾ ਪਿਛਲੀ ਅਕਾਲੀ ਭਾਜਪਾ ਸਰਕਾਰ ਵੱਲੋਂ ਪਾਏ ਗਏ ਮਾਲੀ ਘਚੋਲੇ ਨੂੰ ਜ਼ਿੰਮੇਵਾਰ ਦੱਸਦੇ ਨੇ। ਲੋਕ ਇਸ ਗੱਲੋਂ ਦੁਖੀ ਨੇ, ਕਿਸਾਨੀ ਕਰਜ਼ੇ ਵਾਅਦੇ ਮੁਤਾਬਕ ਮਾਫ਼ ਨਹੀਂ ਕੀਤੇ ਗਏ, ਤਨਖਾਹਾਂ ਅਤੇ ਸਮਾਜਿਕ ਸੁਰੱਖਿਆ ਪੈਨਸ਼ਨਾਂ ਨਿਯਮਤ ਢੰਗ ਨਾਲ ਨਹੀਂ ਦਿੱਤੀਆਂ ਜਾ ਰਹੀਆਂ, ਵਿਕਾਸ ਕੰਮ ਰੁਕੇ ਹੋਏ ਨੇ, ਦੂਜੇ ਬੰਨੇ ਨਿਯੁਕਤੀਆਂ ਵੀ ਰੁਕੀਆਂ ਹੋਈਆਂ ਨੇ। ਨਾਲ ਦੀ ਨਾਲ ਨਸ਼ਿਆਂ ਬਾਰੇ 2 ਮਹੀਨੇ ਜਿਹੜੀ ਕਰੜਾਈ ਕੀਤੀ ਗਈ ਸੀ ਉਹ ਫਿਰ ਨਰਮ ਕਰ ਦਿੱਤੀ ਗਈ ਹੈ। ਦੂਜੇ ਪਾਸੇ ਕੈਬਨਿਟ ਮੰਤਰੀ ਬਰਮਿੰਦਰਾ ਨੇ ਆਖਿਆ ਕਿ ਹਾਲਾਤ ਲਗਾਤਾਰ ਸੁਧਰ ਰਹੇ ਨੇ। ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਅਕਾਲੀ ਦਲ ਅਤੇ ਭਾਜਪਾ ਨੇ 10 ਸਾਲ ਲਾਏ ਹੈ, ਸਾਨੂੰ ਹਾਲੇ 6 ਮਹੀਨੇ ਹੋਏ ਆ, 10 ਮਹੀਨੇ ਬੀਤਣ ਦਿਓ, ਫਿਰ ਦੇਖਦੇ ਹਾਂ ਕੀ ਬਣਦਾ ਹੈ। ਇੱਕ ਵਿਸ਼ੇਸ਼ ਰਿਪੋਰਟ ਤੁਹਾਡੀ ਸੇਵਾ ਵਿੱਚ ਪੇਸ਼ ਕਰਦੇ ਹਾਂ ਕਿ ਕਿਸਾਨ ਦੀ ਜਿੰਦ ਜਾਨ ਹੁੰਦੇ ਸਨ ਉਹਦੇ ਗੋਰੇ ਇਲਾਕੇ। ਗੋਰੇ ਇਲਾਕਿਆਂ ਦੇ ਗਲਾਂ ਵਿੱਚ ਬੱਧੀਆਂ ਟੱਲੀਆਂ ਦੀ ਟੁਨਕਾਰ ਅਤੇ ਅੰਮ੍ਰਿਤ ਵੇਲੇ ਪੌਣਾਂ ਅਤੇ ਵਿੱਚ ਫਿਜ਼ਾ ਦੇ ਵਿੱਚ ਠੰਡਕ ਦੇ ਵਿੱਚ ਇੱਕ ਸੰਗੀਤ ਘੋਲਦੀਆਂ ਸਨ। ਟੱਲੀਆਂ ਦੀ ਟੁਨਕਾਰ ਅਤੇ ਮੋਢੇ 'ਤੇ ਹੱਲ ਅਤੇ ਪੰਜਾਲੀ ਰੱਖ ਕੇ ਕਿਸਾਨ ਜਾਂਦਾ ਸੀ ਖੇਤ ਨੂੰ ਅਤੇ ਕਿਸ ਤਰ੍ਹਾਂ ਦਾ ਸੰਗੀਤ ਉਪਜਦਾ ਸੀ ਅਤੇ ਕਿਸਾਨ ਹੇਕ ਲਾਉਂਦਾ ਸੀ। ਇਸ ਵੇਲੇ ਇਹਨਾਂ ਗੋਰੇ ਇਲਾਕਿਆਂ ਦੀ ਕੀ ਬੁੱਕਤ ਹੈ ਸਾਡੇ ਪੰਜਾਬੀ ਸਮਾਜ ਵਿੱਚ, ਇਹਦੇ ਬਾਰੇ ਕੁਛ ਇੱਕ ਗੱਲਾਂ ਬਾਤਾਂ ਇੱਕ ਰਿਪੋਰਟ ਦੇ ਰੂਪ 'ਚ ਸਾਂਝੀਆਂ ਕਰਦੇ ਹਾਂ। ਔਰ ਪੰਜਾਬੀ ਲੋਕ ਗੀਤਾਂ 'ਚ ਬਲਦਾਂ ਦੀ ਜੋੜੀ ਦਾ ਜ਼ਿਕਰ ਬੜੀ ਖੂਬਸੂਰਤੀ ਨਾਲ ਆਉਂਦਾ ਹੈ। ਪੰਜਾਬ ਦੇ ਕਿਸਾਨ ਲਈ ਪੰਜਾਬੀ ਲੋਕ ਜੀਵਨ ਯਾਨੀ ਜਨ ਜੀਵਨ 'ਚ ਬਲਦਾਂ ਦੀ ਜੋੜੀ ਦਾ ਆਪਣਾ ਖਾਸ ਮਹੱਤਵ ਰਿਹਾ ਹੈ, ਪਰ ਹੁਣ ਕਿਸਾਨ ਦਾ ਬਲਦਾਂ ਤੋਂ ਮੋਹ ਭੰਗ ਹੋ ਰਿਹਾ ਹੈ, ਜਿਵੇਂ ਹੁਣ ਕਿਸਾਨ ਨੂੰ ਬਲਦਾਂ ਦੀ ਲੋੜ ਹੀ ਨਹੀਂ ਰਹੀ, ਕਿਉਂਕਿ ਬਲਦਾਂ ਦੀ ਥਾਂ ਹੋਰ ਮਸ਼ੀਨਾਂ ਅਤੇ ਵਸਤਾਂ ਨੇ ਮੱਲ ਲਈ ਹੈ। ਕਿਸੇ ਵੇਲੇ ਪੰਜਾਬੀ ਕਿਸਾਨ ਬਲਦਾਂ ਨੂੰ ਪੁੱਤਾਂ ਵਾਂਗ ਪਾਲਦਾ ਸੀ ਅਤੇ ਬੜੀ ਸੇਵਾ ਕਰਦਾ ਸੀ ਅਤੇ ਬਲਦਾਂ ਨੂੰ ਘਿਓ ਚਾਰਿਆ ਜਾਂਦਾ ਸੀ ਅਤੇ ਬੇਹੱਦ ਪਿਆਰ ਕਰਦਾ ਸੀ ਕਿਸਾਨ ਆਪਣੇ ਬਲਦਾਂ ਨੂੰ। ਪੰਜਾਬੀ ਕਿਸਾਨ ਬਲਦਾਂ ਨਾਲ ਜਸਖੇਜ਼ ਭੂਮੀ ਨੂੰ ਵਾਹੁੰਦਾ ਸੀ, ਬੀਜਦਾ ਸੀ, ਵਨ ਸਵੰਨੀਆਂ ਫਸਲਾਂ ਪੈਦਾ ਕਰਕੇ ਪੂਰੇ ਮੁਲਕ ਦਾ ਢਿੱਡ ਭਰਦਾ ਰਿਹਾ। ਪੰਜਾਬੀ ਸਾਹਿਤ ਵਿੱਚ ਬਲਦਾਂ ਦਾ ਜ਼ਿਕਰ ਜ਼ੈਕਾਰ ਲੋਕ ਗੀਤਾਂ, ਨਾਵਲਾਂ, ਕਹਾਣੀਆਂ ਅਤੇ ਨਾਟਕਾਂ 'ਚ ਬੜੀ ਵੰਨ ਸੁਪੰਨਤਾ ਨਾਲ ਮਿਲਦਾ ਹੈ। ਗੋਰੇ ਇਲਾਕੇ ਵਰਗੀਆਂ ਕਹਾਣੀਆਂ ਜਿਹੜੀਆਂ ਬਲਦਾਂ ਬਾਰੇ ਲਿਖੀਆਂ ਗਈਆਂ ਅਤੇ ਫਿਲਮਾਂ ਵੀ ਬਣਾਈਆਂ ਗਈਆਂ ਨੇ। ਉਸਤਾਦ ਲੋਕ ਗਾਇਕ ਲਾਲਚੰਦ ਯਮਲਾ ਜੱਟ ਵੀ ਗਾਉਂਦਾ ਰਿਹਾ, ਤੇਰੇ ਗੋਰੇ ਇਲਾਕੇ ਸੋਹਣਿਆ ਹੱਲ, ਦੁਨੀਆਂ ਦੇ ਭਗਵਾਨ, ਤੇਰੀ ਕਣਕ ਦੇ ਦਾਣੇ ਵੇਖ ਕੇ ਅੱਜ ਮੋਤੀ ਪਏ ਸ਼ਰਮਾਨ, ਬਾਪੂ ਵੇ ਅੱਡ ਹੁੰਨੀ ਹੈ, ਇੱਕ ਮੈਂ ਲੈ ਦੇ ਇੱਕ ਗਾਂ ਲੈ ਦੇ, ਦੋ ਬਲਦ ਟੱਲੀਆਂ ਵਾਲੇ ਵੇ, ਬਾਪੂ ਵੇ ਅੱਡ ਹੁੰਨੀਆਂ। ਜਗਮੋਹਨ ਕੌਰ ਵੀ ਆਪਣੇ ਗੀਤਾਂ 'ਚ ਇਹਨਾਂ ਬਲਦਾਂ ਦਾ ਜ਼ਿਕਰ ਕਰਦੀ ਰਹੀ। ਹੁਣ ਮਾਲਵੇ ਦੇ ਪਿੰਡਾਂ 'ਚ ਕੋਈ ਵਿਰਲਾ ਟਾਵਾਂ ਬਲਦ ਇਕੱਲਾ ਦਿਸਦਾ ਹੈ, ਜੋੜੀ ਬਲਦਾਂ ਦੀ ਨਹੀਂ ਦਿਸਦੀ, ਉਹ ਵੀ ਇਕੱਲਾ ਟਾਵਾਂ ਬਲਦ ਫਾਲਤੂ ਸਮਝ ਕੇ ਖੇਤੋਂ ਰੇੜੇ ਉੱਤੇ ਜਿਹੜਾ ਨੀਰਾ ਚਾਰਾ ਲਿਆਉਣ ਵਾਸਤੇ ਰੱਖਿਆ ਜਾਂਦਾ ਹੈ। ਬੋਤਿਆਂ ਤੋਂ ਬਾਅਦ ਕਿਸਾਨਾਂ ਨੇ ਬਲਦਾਂ ਦਾ ਮੋਹ ਵੀ ਤਿਆਗ ਦਿੱਤਾ, ਖੇਤੀ ਕੰਮਾਂ ਲਈ 2 ਪਹੀਆ ਵਾਹਨਾਂ ਨੂੰ ਦੇਣ ਲੱਗੇ ਨੇ ਪਹਿਲ। ਪਿੰਡਾਂ 'ਚ ਦਿਖਾਈ ਦਿੰਦੀ ਹੈ ਇੱਕਾ ਦੁੱਕਾ ਜੋੜੀ। ਮਾਲਵੇ 'ਚ ਰਿਪੋਰਟ, ਮਾਰੂ ਥਲ ਦਾ ਜਹਾਜ਼ ਅਤੇ ਕਿਸਾਨ ਦਾ ਵੱਡਾ ਮਦਦਗਾਰ ਮੰਨੇ ਜਾਂਦੇ ਸਨ ਊਠ। ਊਠ ਦਾ ਮੋਹ ਤਿਆਗਣ ਤੋਂ ਬਾਅਦ ਹੁਣ ਕਿਸਾਨਾਂ ਨੇ ਬਲਦਾਂ ਦਾ ਵੀ ਮੋਹ ਤਿਆਗ ਦਿੱਤਾ ਹੈ। ਕਦੇ ਜਿਹੜੇ ਪਿੰਡਾਂ ਦੇ ਖੇਤਾਂ ਵੱਲ ਜਾਂਦੀਆਂ ਪਹੀਆਂ ਉੱਤੇ ਨਗੌਰੀ ਬਲਦ ਦੌੜਦੇ ਸਨ, ਹੁਣ ਉੱਥੇ ਪੂਰੇ ਦਿਨ 'ਚ ਮੁਸ਼ਕਲ ਨਾਲ 1-2 ਬਲਦ ਹੀ ਲੰਘਦੇ ਨੇ। ਮਾਲਵਾ ਦੇ ਜਟਾਣਾ ਖੁਰਦ ਪਿੰਡ ਵਿੱਚ 10 ਸਾਲ ਪਹਿਲਾਂ 150 ਕਿਸਾਨਾਂ ਕੋਲ ਬਲਦਾਂ ਦੀਆਂ ਜੋੜੀਆਂ ਸਨ, ਜੋ ਖੇਤਾਂ ਵਿੱਚ ਵਹਾਈ ਅਤੇ ਪੱਠੇ ਆਦਿ ਲੈ ਕੇ ਆਉਣ ਦਾ ਕੰਮ ਕਰਦੇ ਸਨ, ਪਰ ਹੁਣ ਸਿਰਫ 6 ਘਰਾਂ ਕੋਲ ਕਹਿਰੇ ਬਲਦ ਹੈ, ਯਾਨੀ ਇਕੱਲੇ। ਰਾਮਾਨੰਦੀ ਦੇ ਬਲਜੀਤ ਪਾਲ ਨੇ ਦੱਸਿਆ ਕਿ ਉਹਨਾਂ ਦੇ ਪਿੰਡ 'ਚ ਬਲਦਾਂ ਦੀ ਗਿਣਤੀ 300 ਤੋਂ ਘੱਟ ਕੇ 15 ਰਹਿ ਗਈ ਹੈ। ਮੀਰਪੁਰ ਕਲਾਂ ਦੇ ਕਿਸਾਨ ਆਗੂ ਗੁਰਤੇਜ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਬਲਦਾਂ ਦੀ ਗਿਣਤੀ 10ਵਾਂ ਹਿੱਸਾ ਨਹੀਂ ਰਹੀ। ਕੋਟੜਾ ਪਿੰਡ ਦੇ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਹੁਣ ਖੇਤਾਂ ਦੇ ਪਹੀਆਂ ਅਤੇ ਪਿੰਡਾਂ ਦੀਆਂ ਗਲੀਆਂ 'ਚ ਬਲਦਾਂ ਦੀ ਥਾਂ ਬੰਬੂ ਕਾਰਡ ਦੌੜਦੇ ਨੇ। ਜੌੜਕੀਆ ਪਿੰਡ ਦੇ ਕਿਸਾਨ ਗੁਰਦੀਪ ਨੇ ਦੱਸਿਆ ਹੈ ਕਿ ਮੁੱਖ ਸੜਕ 'ਤੇ ਵਸੇ ਹੋਣ ਕਾਰਨ ਉਹਨਾਂ ਦੇ ਪਿੰਡ ਵਿੱਚ ਦਰਜਨ ਕਿਸਾਨਾਂ ਕੋਲ ਹੀ ਬਲਦ ਬਾਕੀ ਬਚਣੇ। ਜਟਾਣਾ ਖੁਰ ਦੇ ਗੁਲਾਬ ਕਿਸਾਨ ਨੇ ਦੱਸਿਆ ਕਿਸਾਨਾਂ ਦਾ ਬਲਦਾਂ ਨਾਲ ਮੋਹ ਘੱਟ ਗਿਆ ਹੈ, ਮੰਡੀਆਂ 'ਚੋਂ ਬਲਦ ਗਾਇਬ ਹੋ ਗਏ ਨੇ। ਉਹਨਾਂ ਦੱਸਿਆ ਹਰ ਐਤਵਾਰ ਫੱਗੂ ਅਤੇ ਸਰਦੂਲਗੜ੍ਹ 'ਚ ਲੱਗਣ ਵਾਲੀਆਂ ਪਸ਼ੂ ਮੰਡੀਆਂ 'ਚ ਹੁਣ ਬਲਦਾਂ ਦੀ ਇੱਕ ਵੀ ਜੋੜੀ ਵਿਕਣ ਵਾਸਤੇ ਨਹੀਂ ਆਉਂਦੀ। ਅਜੇ ਤੱਕ ਵੀ ਬਲਦਾਂ ਤੋਂ ਖੇਤੀ ਕੰਮਾਂ 'ਚ ਮਦਦ ਲੈ ਰਹੇ ਕਿਸਾਨ ਦਰਸ਼ਨ ਨੇ ਕਿਹਾ ਕਿ ਬਲਦ ਦਾ ਕਿਸਾਨ ਨਾਲ ਲੰਮੇ ਸਮੇਂ ਤੋਂ ਰਿਸ਼ਤਾ ਬੜਾ ਪੇਚੀਦਾ ਅਤੇ ਪੱਕਾ ਸੀ। ਬਲਦਾਂ ਦਾ ਪਾਲਣ ਕਰਨ ਵਾਲੇ ਲਾਹੇਵੰਦ ਅਤੇ ਪੁੰਨ ਵਾਲਾ ਕਾਰਜ ਕਰਦੇ ਸਨ ਕਿਸਾਨ। ਉਹਨਾਂ ਕਿਹਾ ਕਿ ਬਲਦਾਂ ਨਾਲੋਂ ਕਿਸਾਨਾਂ ਦਾ ਮੋਹ ਤੇਜ਼ ਰਫ਼ਤਾਰੀ ਯੁੱਗ ਦੀਆਂ ਨਵੀਆਂ ਚੀਜ਼ਾਂ ਟਰੈਕਟਰ ਮੋਟਰਸਾਈਕਲ ਆਦਿ ਨੇ ਤੜਵਾ ਦਿੱਤਾ ਹੈ। ਬੋਤਿਆਂ ਤੋਂ ਬਾਅਦ ਕਿਸਾਨ ਨੇ ਬਲਦਾਂ ਦਾ ਮੋਹ ਵੀ ਤਿਆਗਿਆ, ਔਰ ਗੋਰੇ ਇਲਾਕੇ ਬਲਦਾਂ ਦੀਆਂ ਜੋੜੀਆਂ ਦੀ ਕੀ ਬੁੱਕਤ ਹੈ ਸੀ ਇੱਕ ਵਿਸ਼ੇਸ਼ ਰਿਪੋਰਟ ਰੇਡੀਓ ਪੰਜਾਬ ਡੈਰੀ ਲਈ। ਮੈਂ ਮਨਜੀਤ ਕੌਰ ਨੰਗਲ। ਸ੍ਰੀ ਦਮਦਮਾ ਸਾਹਿਬ ਸਾਬਕਾ ਜਥੇਦਾਰ ਗਿਆਨੀ ਗੁਰਮੁਖ ਸਿੰਘ ਦੇ ਘਰ ਬਿਜਲੀ ਅਤੇ ਪਾਣੀ ਦਾ ਕਨੈਕਸ਼ਨ ਕੱਟ ਦਿੱਤਾ ਗਿਆ।
ज्ञानी गुरमुख सिंह की पत्नी का कहना है कि उन्होंने पति को सच बोलन की सज़ा मिल रही है। सचखंड हरि श्री हरिमंदर साहब के मैनेजर ने उन्होंने घर खाली करने लिए कहा, जदों उन्होंने घर खाली नहीं किया तो बिजली और पानी का कनैक्शन कट दिता गया। उन्होंने कहना है कि भावें ज्ञानी गुरमुख सिंह का तबादला हरियाणा की जीत च कर दिता गया है, पर कानून के तहत उन्होंने बेटे की प्रीख्या तक वो इत्थे ही रह सकते हैं। पांच दहाकियां तो पहला बनी भाखड़ा नहर की हालत दिनों दिन खस्ता होंदी जा रही है। नहर दियां स्लैबां टुटियां शुरू हो गई हैं, जिस विच लगातार पानी लीक हो रहा है। लगभग पांच साल तो हो रही ये लीकेज लगातार वधदी जा रही है, जिसनों लैके नेड़ले पिंडां च दहशत का माहौल है। लोगों को डर है कि जेकर इस लीकेज नूं जल्दी ही बंद ना किया तो नहर टुटन का भी खतरा है। उधर दूजे पासे भाखड़ा ब्यास मैनेजमेंट बोर्ड का कहना है कि नहर लीक नहीं हो रही, कुछ जोड़ों पानी निकल रहा है, बाकी नवी तकनीक नाल इसकी रिपेयर करने की कोशिश की जा रही है, क्योंकि नहर नूं बंद करके रिपेयर करना आसान नहीं है। आम आदमी पार्टी ने गुरदासपुर लोकसभा हलके की जिमनी चोण लई पहलकदमी करदिआं सेवा मुक्त मेजर जनरल सुरेश खजूरिया नूं उम्मीदवार ऐलानिआ है। 2011 ਵਿੱਚ ਸ਼੍ਰੀਨਗਰ ਤੋਂ ਸੇਵਾ ਮੁਕਤ ਹੋਏ ਮੇਜਰ ਜਨਰਲ ਖਜੂਰੀਆ ਨੇ ਦੱਸਿਆ ਕਿ ਉਹ ਜ਼ਮੀਨ ਨਾਲ ਜੁੜੇ ਵਿਅਕਤੀ ਨੇ। ਆਮ ਆਦਮੀ ਦੇ ਜੀਵਨ ਵਿੱਚ ਰੋਟੀ ਦੀ ਕੀਮਤ ਹੁੰਦੀ ਹੈ ਉਹ ਚੰਗੀ ਤਰ੍ਹਾਂ ਜਾਣਦੇ ਆ। ਉਹਨਾਂ ਆਖਿਆ ਕਿ ਉਹ ਜਿੱਤਣ ਪੁੱਛੋਂ ਬਟਾਲੇ ਦੀ ਸਨਅਤ ਦੀਨਾਨਗਰ ਦੀ ਮਿੱਲਾਂ ਦੀ ਪੁਨਰ ਸੁਰਜੀਤੀ ਦੇ ਨਾਲ ਨਾਲ ਗੁਰਦਾਸਪੁਰ ਦੀਆਂ ਸਮੁੱਚੀਆਂ ਮੁਸ਼ਕਲਾਂ ਦੇ ਨਿਪਟਾਰੇ ਲਈ ਕੰਮ ਕਰਨਗੇ ਅਤੇ ਮੁੱਦੇ ਉਠਾਉਣਗੇ। ਗੁਰਦਾਸਪੁਰ ਜ਼ਿਮਨੀ ਚੋਣਾਂ ਲਈ ਕਾਂਗਰਸ ਪਾਰਟੀ ਨੇ ਵੀ ਆਪਣੇ ਉਮੀਦਵਾਰ ਦੀ ਤਿਆਰੀ ਵਿੱਢ ਦਿੱਤੀ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸੁਨੀਲ ਜਾਖੜ 'ਤੇ ਗੁਣਾ ਪੈਂਦਾ ਦਿਖਾਈ ਦੇ ਰਿਹਾ, ਕਿਸੇ ਸਮੇਂ ਵੀ ਇਸ ਦਾ ਰਸਮੀ ਐਲਾਨ ਹੋ ਸਕਦਾ ਹੈ। ਉੱਧਰ ਆਪਣਾ ਪੰਜਾਬ ਪਾਰਟੀ ਬਣਾਉਣ ਵਾਲੇ ਸੁੱਚਾ ਸਿੰਘ ਛੋਟੇਪੁਰ ਨੇ ਹਾਲੇ ਤੱਕ ਆਪਣੇ ਪੱਤੇ ਨਹੀਂ ਖੋਲ੍ਹੇ, ਲੇਕਿਨ ਭਰੋਸੇਯੋਗ ਸੂਤਰਾਂ ਦੀ ਮੰਨੀਏ ਤਾਂ ਛੋਟੇਪੁਰ ਜ਼ਿਮਨੀ ਚੋਣਾਂ ਦੌਰਾਨ ਕੋਈ ਉਮੀਦਵਾਰ ਨਹੀਂ ਖੜ੍ਹਾ ਕਰਨਗੇ। ਅਜਿਹੇ ਸੰਕੇਤ ਮਿਲ ਰਹੇ ਹੈ ਕਿ ਉਹ ਕਾਂਗਰਸ ਵਿੱਚ ਜਾ ਸਕਦੇ ਨੇ। ਕੁਝ ਹਫ਼ਤੇ ਪਹਿਲਾਂ ਛੋਟੇਪੁਰ ਦੀ ਕੈਪਟਨ ਅਮਰਿੰਦਰ ਸਿੰਘ ਨਾਲ ਮੁਲਾਕਾਤ ਹੋ ਚੁੱਕੀ ਹੈ। ਕੈਪਟਨ ਖੁਦ ਛੋਟੇਪੁਰ ਦੇ ਲੰਬੇ ਸਿਆਸੀ ਤਜਰਬੇ ਦਾ ਲਾਭ ਲੈਣਾ ਚਾਹੁੰਦੇ ਹੈ। ਕੁਝ ਵੱਡੇ ਭਾਜਪਾ ਆਗੂ ਵੀ ਛੋਟੇਪੁਰ ਦੇ ਸੰਪਰਕ ਵਿੱਚ ਹੈ, ਪਰ ਛੋਟੇਪੁਰ ਦਾ ਝੁਕਾਅ ਕਾਂਗਰਸ ਵੱਲ ਨਜ਼ਰ ਆਉਂਦਾ ਹੈ। ਸਰਬੱਤ ਖਾਲਸਾ ਵੱਲੋਂ ਥਾਪੇ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਜਹਿਦਰ ਬਲਜੀਤ ਸਿੰਘ ਦਾਦੂਵਾਲ ਨੇ ਗੈਰ ਕਾਨੂੰਨੀ ਕੰਮਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਅਮਰਜੀਤ ਸਿੰਘ ਚਾਵਲਾ 'ਤੇ ਗੰਭੀਰ ਦੋਸ਼ ਲਾਏ ਨੇ। ਦਾਦੂਵਾਲ ਨੇ ਆਖਿਆ ਕਿ ਜਥੇਦਾਰਾਂ ਵਿੱਚ ਵੀ ਹਿੰਮਤ ਨਹੀਂ ਕਿ ਉਹ ਸ਼੍ਰੋਮਣੀ ਕਮੇਟੀ ਦੇ ਇਸ ਅਹੁਦੇਦਾਰ ਖਿਲਾਫ਼ ਕੋਈ ਕਾਰਵਾਈ ਕਰਨ ਜੋ ਕਥੇ ਤੌਰ 'ਤੇ ਗੈਰ ਕਾਨੂੰਨੀ ਧੰਦਿਆਂ ਵਿੱਚ ਸ਼ਾਮਲ ਹੈ, ਜਿਸ ਧੰਦੇ ਦੀ ਸਿੱਖ ਕੌਮ ਵਿੱਚ ਪੂਰੀ ਤਰ੍ਹਾਂ ਮਨਾਹੀ ਹੈ। ਦਾਦੂਵਾਲ ਨੇ ਆਖਿਆ ਕਿ ਉਹਨਾਂ ਵੱਲੋਂ ਇਹ ਦੋਸ਼ ਕੁਝ ਦਿਨ ਪਹਿਲਾਂ ਸਿੱਖ ਸੰਗਤ ਵੱਲੋਂ ਦਿੱਤੀ ਗਈ ਵਿਸਥਾਰਤ ਜਾਣਕਾਰੀ ਦੇ ਆਧਾਰ 'ਤੇ ਲਾਏ ਗਏ ਹੈ। ਅਮਰਜੀਤ ਸਿੰਘ ਚਾਵਲਾ ਨੇ ਆਖਿਆ ਕਿ ਦਾਦੂਵਾਲ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਹੈ ਅਤੇ ਉਹ ਲਗਾਤਾਰ ਸ਼੍ਰੋਮਣੀ ਕਮੇਟੀ ਦੇ ਵਿਰੋਧ ਵਿੱਚ ਚੱਲ ਰਿਹਾ ਹੈ। ਉਹਨਾਂ ਆਖਿਆ ਕਿ ਦਾਦੂਵਾਲ ਸ਼੍ਰੋਮਣੀ ਕਮੇਟੀ 'ਤੇ ਉਹਨਾਂ ਨੂੰ ਬਦਨਾਮ ਕਰਨ ਲਈ ਝੂਠ ਬੋਲ ਰਹੇ ਨੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਿਰਪਾਲ ਸਿੰਘ ਵਡੂੰਗਰ ਨੇ ਆਖਿਆ ਕਿ SGPC ਡੇਰਾ ਸਰਸਾ ਨਾਲ ਜੁੜੇ ਲੋਕਾਂ ਨੂੰ ਘਰ ਵਾਪਸੀ ਸਣੇ ਸਿੱਖੀ ਤੋਂ ਦੂਰ ਹੋਏ ਲੋਕਾਂ ਨੂੰ ਦੁਬਾਰਾ ਸਿੱਖੀ ਨਾਲ ਜੋੜਨ ਲਈ ਵਿਆਪਕ ਧਰਮ ਪ੍ਰਚਾਰ ਮੁਹਿੰਮ ਦਾ ਆਗਾਜ਼ ਕਰ ਰਹੀ ਹੈ। ਲੋਕਾਂ ਨੂੰ ਸਿੱਖ ਧਰਮ ਨਾਲ ਜੋੜਨ ਦੀ ਅਪੀਲ ਕਰਦਿਆਂ ਵਡੂੰਗਰ ਨੇ ਆਖਿਆ ਕਿ GST ਤੋਂ ਲੰਗਰ ਨੂੰ ਛੂਟ ਨਾ ਮਿਲਣ ਦਾ ਠੀਕਰਾ ਪੰਜਾਬ ਦੇ ਖਜ਼ਾਨਾ ਮੰਤਰੀ ਅਤੇ ਸੂਬਾ ਸਰਕਾਰ ਦੇ ਸਿਰ ਤੋੜਦਿਆਂ ਉਹਨਾਂ ਆਖਿਆ ਕਿ ਜਿਸ GST ਕੌਂਸਲ ਵਿੱਚ ਇਸ 'ਤੇ ਫੈਸਲਾ ਲੈਣਾ ਸੀ ਉਸ 'ਤੇ ਖਜ਼ਾਨਾ ਮੰਤਰੀ ਹਾਜ਼ਰ ਨਹੀਂ ਹੋਏ ਅਤੇ ਨਾ ਹੀ ਉਹਨਾਂ ਨੇ ਆਪਣਾ ਕੋਈ ਪੱਖ ਰੱਖਿਆ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸੁਨੀਲ ਜਾਖੜ ਦਾ ਕਹਿਣਾ ਕਿ ਪੰਜਾਬ ਦੀ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਜਾਤੀਆਂ ਅਤੇ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਨਾਲ ਜੁੜੇ ਮਾਮਲੇ ਦੀ ਜਾਂਚ ਅੱਗੇ ਵੱਧ ਰਹੀ ਹੈ। ਇਸੇ ਵਿਚਕਾਰ ਸੱਚ ਸਾਹਮਣੇ ਆਉਣ ਦੇ ਡਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਬੁਖਲਾਟ ਵਿੱਚ ਨੇ ਅਤੇ ਨਿਆਇਕ ਪ੍ਰਣਾਲੀ 'ਤੇ ਸਵਾਲ ਚੁੱਕ ਰਹੇ ਨੇ। ਸੁਖਬੀਰ ਨੇ ਅਕਾਲੀ ਸਰਕਾਰ ਦੇ ਕਾਰਜਕਾਲ ਵਿੱਚ ਜਾਤੀਆਂ ਦੀ ਜਾਂਚ ਕਰ ਰਹੇ ਜਸਟਿਸ ਮਹਿਤਾਬ ਸਿੰਘ ਗਿੱਲ ਅਤੇ ਬੇਅਦਬੀ ਦੀ ਜਾਂਚ ਕਰ ਰਹੇ ਰਣਜੀਤ ਸਿੰਘ ਕਮਿਸ਼ਨ 'ਤੇ ਸਵਾਲ ਚੁੱਕੇ। ਇਸੇ 'ਤੇ ਪ੍ਰਤੀਕਿਰਿਆ ਪ੍ਰਗਟ ਕਰਦਿਆਂ ਜਾਖੜ ਨੇ ਆਖਿਆ ਕਿ ਜਿਵੇਂ ਜਿਵੇਂ ਜਾਂਚ ਅੱਗੇ ਵੱਧ ਰਹੀ ਹੈ ਅਕਾਲੀਆਂ ਨੂੰ ਡਰ ਲੱਗ ਰਿਹਾ ਕਿ ਉਹਨਾਂ ਦੇ ਕਾਰਜਕਾਲ ਦੇ ਸਾਰੇ ਮਾੜੇ ਕੰਮ ਜਗ ਜ਼ਾਹਰ ਹੋ ਜਾਣਗੇ। ਜ਼ਿਕਰਯੋਗ ਹੈ ਕਿ ਪਿਛਲੇ ਦਿਨ ਹੀ ਸੁਖਬੀਰ ਸਿੰਘ ਬਾਦਲ ਨੇ ਆਖਿਆ ਸੀ ਕਿ ਉਹ ਜਸਟਿਸ ਰਣਜੀਤ ਸਿੰਘ ਅਤੇ ਜਸਟਿਸ ਮਹਿਤਾਬ ਸਿੰਘ ਨੂੰ ਜੱਜ ਨਹੀਂ ਮੰਨਦੇ, ਜਦਕਿ ਦੋਨੇ ਸ਼ਖਸੀਅਤਾਂ ਪੰਜਾਬ ਅਤੇ ਹਰਿਆਣਾ ਹਾਈਕੋਰਟ ਵਿੱਚ ਮਾਣਯੋਗ ਜਸਟਿਸ ਦੇ ਅਹੁਦੇ 'ਤੇ ਸੇਵਾ ਦੇ ਚੁੱਕੇ ਨੇ। ਸੱਤ ਕਿਸਾਨ ਜਥੇਬੰਦੀਆਂ ਵੱਲੋਂ ਪਟਿਆਲਾ ਵਿੱਚ 22 ਸਤੰਬਰ ਨੂੰ ਸ਼ੁਰੂ ਹੋਣ ਵਾਲੇ 5 ਰੋਜ਼ਾ ਮੋਰਚੇ ਨੂੰ ਨਾਕਾਮ ਕਰਨ ਲਈ ਸੂਬਾ ਸਰਕਾਰ ਸਰਗਰਮ ਹੋ ਗਈ ਹੈ। ਕਿਸਾਨ ਆਗੂਆਂ ਦੀ ਫੜੋਫੜੀ ਲਈ ਸਰਕਾਰ ਨੇ ਪੁਲਿਸ ਨੂੰ ਹੁਕਮ ਦਿੱਤੇ ਨੇ। ਪੁਲਿਸ ਉਹਨਾਂ ਸਰਗਰਮ ਕਿਸਾਨ ਨੇਤਾਵਾਂ ਦੇ ਘਰਾਂ 'ਤੇ ਛਾਪੇਮਾਰੀ ਕਰ ਰਹੀ ਹੈ ਜਿਨ੍ਹਾਂ ਦੀਆਂ ਲਿਸਟਾਂ
ਉੱਪਰੋਂ ਤਿਆਰ ਹੋ ਗਈਆਂ ਸਨ। 60 ਸਾਲਾਂ ਤੋਂ ਸ਼ੁਰੂ ਕੀਤੇ ਗਏ ਸਰਦਾਰ ਸਰੋਵਰ ਬੰਨ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਦਘਾਟਨ ਕੀਤਾ। ਇਹ ਦੇਸ਼ ਦਾ ਪਹਿਲਾ ਅਤੇ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਡੈਮ ਹੈ। ਪ੍ਰਧਾਨ ਮੰਤਰੀ ਨੇ ਵਿਸ਼ਵ ਬੈਂਕ ਸਾਹਮਣੇ ਇਸ ਬੰਨ ਦਾ ਵਿਰੋਧ ਕਰਨ ਵਾਲਿਆਂ 'ਤੇ ਤਿੱਖਾ ਵਾਰ ਕਰਦਿਆਂ ਗੁਜਰਾਤ ਦੀਆਂ ਆਉਂਦੀਆਂ ਵਿਧਾਨ ਸਭਾ ਚੋਣਾਂ ਲਈ ਆਪਣੀ ਪਾਰਟੀ ਦਾ ਏਜੰਡਾ ਵੀ ਐਲਾਨਿਆ ਹੈ। ਉਹਨਾਂ ਆਖਿਆ ਕਿ ਵਾਤਾਵਰਨ ਦੇ ਨਾਮ 'ਤੇ ਵਿਸ਼ਵ ਬੈਂਕ ਨੇ ਇਸ ਪ੍ਰੋਜੈਕਟ ਲਈ ਆਰਥਿਕ ਸਹਾਇਤਾ ਦੇਣ ਤੋਂ ਨਾਂਹ ਕਰ ਦਿੱਤੀ ਸੀ। ਕਾਂਗਰਸ ਦੇ ਸੀਨੀਅਰ ਨੇਤਾ ਮਨੀਸ਼ ਤਿਵਾੜੀ ਨੇ ਪ੍ਰਧਾਨ ਮੰਤਰੀ ਮੋਦੀ ਖਿਲਾਫ਼ ਆਪਤੀਜਨਕ ਭਾਸ਼ਾ ਦਾ ਇਸਤੇਮਾਲ ਕਰਦਿਆਂ ਟਵੀਟ ਕੀਤੇ। ਇਸ 'ਤੇ ਭਾਜਪਾ ਨੇਤਾਵਾਂ ਨੇ ਤਿੱਖੀ ਆਲੋਚਨਾ ਕੀਤੀ ਹੈ। ਮਰਹੂਮ ਮਾਰਸ਼ਲ ਅਰਜਨ ਸਿੰਘ ਦੇ ਨਾਂ 'ਤੇ ਕਾਬਲ ਸਿੱਖ ਫੌਜੀ ਅਧਿਕਾਰੀਆਂ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਸਨਮਾਨਿਤ ਕਰੇਗੀ। ਇਸ ਗੱਲ ਦਾ ਐਲਾਨ ਕਮੇਟੀ ਪ੍ਰਧਾਨ ਮਨਜੀਤ ਸਿੰਘ ਜੀਕੇ ਨੇ ਕੀਤਾ ਹੈ। ਚੋਣ ਲਈ ਕਮੇਟੀ ਦੇ ਵੱਲੋਂ ਵਿਦਵਾਨਾਂ ਦੀ ਇੱਕ ਕਮੇਟੀ ਬਣਾਈ ਗਈ ਹੈ, ਜਿਸ ਵਿੱਚ ਸਾਬਕਾ ਥਲ ਸੈਨਾ ਮੁਖੀ ਜਨਰਲ ਜੇ ਸਿੰਘ, ਸਾਬਕਾ ਰਾਜ ਸਭਾ ਮੈਂਬਰ ਪਾਰਲੀਮੈਂਟ ਤਰਲੋਚਨ ਸਿੰਘ, ਪੰਜਾਬੀ ਯੂਨੀਵਰਸਿਟੀ ਦੇ ਸਾਬਕਾ ਉਪ ਕੁਲਪਤੀ ਡਾਕਟਰ ਜਸਪਾਲ ਸਿੰਘ ਨੂੰ ਸ਼ਾਮਲ ਕੀਤਾ ਗਿਆ ਹੈ। ਮਾਰਸ਼ਲ ਅਰਜਨ ਸਿੰਘ ਦੀ ਆਤਮਿਕ ਸ਼ਾਂਤੀ ਲਈ ਕਮੇਟੀ ਵੱਲੋਂ ਗੁਰਦੁਆਰਾ ਰਕਾਬਗੰਜ ਸਾਹਿਬ ਵਿੱਚ ਪੰਥ ਵੱਲੋਂ ਅੰਤਿਮ ਅਰਦਾਸ ਦਾ ਪ੍ਰੋਗਰਾਮ ਰੱਖਣ ਦੀ ਗੱਲ ਕਰਦਿਆਂ ਜੀਕੇ ਨੇ ਆਖਿਆ ਕਿ ਮਹਾਨ ਜਰਨੈਲ ਨੇ ਸਿੱਖ ਕੌਮ ਦਾ ਨਾਮ ਆਪਣੇ ਪ੍ਰਾਪਤੀਆਂ ਅਤੇ ਰਣਨੀਤਿਕ ਕੌਸ਼ਲ ਤੋਂ ਰੋਸ਼ਨ ਕੀਤਾ। ਇਸ ਤੋਂ ਪਹਿਲਾਂ ਕਿਸੇ ਫੌਜੀ ਅਧਿਕਾਰੀ ਨੂੰ ਕੌਮ ਦੇ ਵੱਲੋਂ ਸ਼ਰਧਾਂਜਲੀ ਨਹੀਂ ਸੀ ਦਿੱਤੀ ਗਈ। ਭਾਰਤੀ ਹਵਾਈ ਸੈਨਾ ਦੇ ਮਾਰਸ਼ਲ ਅਰਜਨ ਸਿੰਘ ਦੇ ਦੇਹਾਂਤ 'ਤੇ ਰਾਸ਼ਟਰੀ ਸਨਮਾਨ ਦੇ ਨਾਲ ਅੱਜ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਦਿੱਲੀ ਦੇ ਸਾਰੇ ਸਰਕਾਰੀ ਇਮਾਰਤਾਂ 'ਤੇ ਰਾਸ਼ਟਰੀ ਝੰਡਾ ਦਾ ਝੁਕਿਆ ਰਹੇਗਾ। ਪੰਜਾਬ ਡਾਇਰੀ ਵਿੱਚ ਅੱਜ ਦੇ ਪ੍ਰੋਗਰਾਮ ਲਈ ਬਸ ਇੰਨਾ ਹੀ। ਮਿਲਦੇ ਹਾਂ ਕੱਲ੍ਹ। ਸਤਿ ਸ਼੍ਰੀ ਅਕਾਲ।